ਅਰੋੜ ਸਾਹਿਬ ਤੁਸੀਂ ਮਿਲਣ ਆਏ ਹੋ ਇੱਥੇ ਥਾਣੇ ਦੇ ਵਿੱਚ, ਕੀ ਰਿਸਪੋਂਸ ਹੋਇਆ ਜਿਹੜੇ ਕਦੋਂ ਤੁਸੀਂ ਕੰਪਲੇਂਟ ਕੀਤੀ ਸੀ ਅਤੇ ਕੀ ਕਹਿੰਦੇ? ਦੇਖੋ ਅਸੀਂ ਕੰਪਲੇਂਟ 24 ਤਰੀਕ ਨੂੰ ਕੰਪਲੇਂਟ ਦਿੱਤੀ ਸੀ ਇੱਥੇ ਆ ਕੇ SHO ਸਾਹਿਬ ਨੂੰ ਅਸੀਂ ਕੰਪਲੇਂਟ ਦਿੱਤੀ ਸੀ, ਉਹਨਾਂ ਨੇ ਇਮੀਡੀਏਟਲੀ ਮਾਰਕ ਕਰਤੀ ਸੀ ਇਹ ਕੰਪਲੇਂਟ, SI ਵਰਮਾ ਸਿੰਘ ਜੀ ਨੂੰ ਕੰਪਲੇਂਟ ਮਾਰਕ ਹੋ ਗਈ ਸੀ, ਅਤੇ ਉਹ ਤੋਂ ਬਾਅਦ ਹੁਣ 3 ਦਿਨ ਹੋ ਗਏ ਸੀ ਅਤੇ ਕੋਈ ਜਦੋਂ ਕਾਰਵਾਈ ਨਹੀਂ ਹੋਈ ਕਿਸੇ ਤਰੀਕੇ ਦਾ, ਸਾਨੂੰ ਮਤਲਬ ਦਿਖਿਆ ਵੀ ਕੋਈ ਸਟੇਟਮੈਂਟ ਕਿਸੇ ਨੇ ਦਿੱਤੀ ਗਈ, ਇਸ ਕਰਕੇ ਅਸੀਂ ਦੁਬਾਰਾ ਆਏ ਸੀ SHO ਸਾਹਿਬ ਨੂੰ ਮਿਲਣ ਕੀ ਇਸ ਟਾਈਮ ਦੇ ਉੱਤੇ ਸਟੇਟਸ ਕੀ ਹੈ ਇਸ ਕੰਪਲੇਂਟ ਦਾ ਜਿਹੜੀ ਸਾਡੀ ਅਸੀਂ ਕੰਪਲੇਂਟ ਦਿੱਤੀ ਸੀ, ਅਤੇ ਉਹਦੇ ਉੱਤੇ ਉਹਨਾਂ ਨੇ ਇਮੀਡੀਏਟਲੀ ਨਾਲ IO ਨਾਲ ਗੱਲ ਕੀਤੀ ਅਤੇ ਉਹ ਕਹਿੰਦੇ ਵੀ ਕੱਲ੍ਹ ਦਾ ਟਾਈਮ ਹੈ ਵੀ ਕੱਲ੍ਹ 11 ਵਜੇ ਉਹਨਾਂ ਨੇ ਪਾਰਟੀਜ਼ ਨੂੰ ਬੁਲਾਇਆ ਹੋਇਆ ਅਤੇ ਪਾਰਟੀਜ਼ ਆ ਕੇ ਵੀ ਆਪਣੀ ਸਟੇਟਮੈਂਟ ਦੇਣਗੀਆਂ। ਵੈਸੇ ਅਸੀਂ ਤਾਂ ਮਤਲਬ ਇਹਨਾਂ ਨੂੰ ਕਿਹਾ ਸੀ ਕਿ ਇਹਦੇ ਉੱਤੇ ਤਾਂ ਇਮੀਡੀਏਟਲੀ ਜਿਹੜਾ ਪਰਚਾ ਹੈ, ਕਿਉਂਕਿ SC ST Act ਦੇ ਅੰਡਰ ਕਾਫੀ ਗ੍ਰੀਵੀਅਸ ਇਹਦੇ ਓਫੈਂਸਿਸ ਨੇ ਇਹ, ਅਤੇ ਇਹਦੇ ਵਿੱਚ ਪਰਚਾ ਨਾਲ ਦੀ ਨਾਲ ਵੀ ਸਟੇਟਮੈਂਟਸ ਜਿਹੜੀਆਂ ਨੇ ਉਹ ਬਾਅਦ ਵਿੱਚ ਇਨਕੁਆਇਰੀ ਦੇ ਵਿੱਚ ਕਰਨੀਆਂ ਚਾਹੀਦੀਆਂ ਨੇ, ਬਟ ਫਿਰ ਵੀ ਉਹ ਕਹਿੰਦੇ ਵੀ ਸਾਡਾ ਅਸੀਂ ਇੱਕ ਵਾਰ ਆਪਣੀ ਇਨਵੈਸਟੀਗੇਸ਼ਨ ਕਰਕੇ ਹੀ ਪਰਚਾ ਜਿਹੜਾ ਜਲਦੀ ਤੋਂ ਜਲਦੀ ਜਿਹੜਾ ਪਰਚਾ ਦੇਵਾਂਗੇ। ਉਹੀ ਚੀਜ਼ ਅਸੀਂ ਇਹਨਾਂ ਨੂੰ ਕਿਹਾ ਅੰਦਰ ਕਿ ਇਹਨਾਂ ਦੇ ਉੱਤੇ ਤਾਂ ਤੁਰੰਤ ਕਾਰਵਾਈ ਹੋ ਗਈ, ਕਿ ਇਮੀਡੀਏਟਲੀ ਰਾਤ ਨੂੰ ਮਤਲਬ ਕਿ ਕੋਈ ਇਹੋ ਜਿਹਾ ਰੌਲਾ ਵੀ ਨਹੀਂ ਸੀਗਾ ਵੀ 7:51 ਰਾਤ ਨੂੰ ਹੀ ਕਰਕੇ ਇੱਕ ਦਿਨ ਲੋਕਅਪ ਦੇ ਵਿੱਚ ਵੀ ਇੱਥੇ ਥਾਣੇ ਬਿਠਾ ਕੇ ਰੱਖਿਆ, ਫਿਰ ਉਹ ਤੋਂ ਬਾਅਦ ਮੈਜਿਸਟਰੇਟ ਸਾਹਿਬ ਨੇ ਉੱਥੇ ਇੱਕ ਦਿਨ ਲਈ ਭੇਜਤਾ ਕਿ ਇਹੋ ਜਿਹਾ ਕੋਈ ਓਫੈਂਸ ਕੀਤਾ ਵੀ ਨਹੀਂ ਸੀ, ਅਤੇ ਨਾਲ ਇਹ ਵੀ ਕਿਹਾ ਕਿ ਰਿਆਜ਼ ਕਰ ਰਹੇ ਸੀ, ਮਤਲਬ ਆਪਣੇ ਆਪ ਦੇ ਵਿੱਚ ਜਿਹੜੇ ਆਰਡਰ ਵੀ ਪਾਸ ਕੀਤੇ ਨੇ ਕਿ ਰਿਆਜ਼ ਜਿਹੜਾ ਤੁਸੀਂ ਰਿਆਜ਼ ਦੇਖ ਕੇ ਕਰਿਆ ਕਰੋ ਕਿ ਬੰਦ ਕਮਰੇ 'ਚ ਕਰਿਆ ਕਰੋ, ਅਤੇ ਐਡਮਿਟ ਹੋਈ ਆ ਚੀਜ਼ਾਂ ਕਿ ਸਿਰਫ ਇੱਕ ਰਿਆਜ਼ ਕਰਕੇ ਇਹਨਾਂ ਨੂੰ 2 ਦਿਨ ਅੰਦਰ ਜਾਣਾ ਪਿਆ, ਅਤੇ ਇਹ ਬਹੁਤ ਮੰਦਭਾਗਾ ਸੀਗਾ। ਮਤਲਬ ਜਿਹੜੇ ਸਾਡੇ ਗਾਇਕ ਨੇ ਜਿੰਨੇ ਵੀ ਜਾਂ ਹੋਰ ਵੀ ਐਕਟਰਸ ਵਗੈਰਾ ਹੁੰਦੇ ਨੇ ਕੁਛ ਵੀ, ਉਹਨਾਂ ਨੂੰ ਆਪਣੇ ਜਿਹੜੇ ਕੰਮ ਹੈ ਜਿਹੜਾ ਪ੍ਰੋਫੈਸ਼ਨ ਹੈ ਜਿਹਦੇ ਨਾਲ ਮਤਲਬ ਆਪਣਾ ਪੂਰੇ ਪੰਜਾਬ ਦੇ ਵਿੱਚ ਮੈਸੇਜਿਸ ਪਹੁੰਚਾਉਂਦੇ ਨੇ, ਉਹਨਾਂ ਨੂੰ ਆਪਣੇ ਹੀ ਕੰਮ ਕਰਨ ਦੇ ਵਿੱਚ ਪ੍ਰੋਬਲਮਸ ਆ ਰਹੀਆਂ ਨੇ ਕਿ ਆਸ ਪਾਸ ਦੇ ਲੋਕ ਉਹਨਾਂ ਨੂੰ ਨਹੀਂ ਸਮਝਦੇ ਵੀ ਉਹ ਕਿਸ ਤਰੀਕੇ ਨਾਲ ਸਾਰੇ ਲੋਕਾਂ ਦਾ ਧਿਆਨ ਰੱਖਦੇ ਨੇ। ਮੇਰਾ ਨਾਮ ਬਾਬਾ ਸਾਹਿਬ ਜੀ, ਸ੍ਰੀ ਅੰਮ੍ਰਿਤਸਰ ਸਾਹਿਬ ਮੰਦਰ ਭਗਵਾਨ ਵਾਲਮੀਕਿ ਅੰਮ੍ਰਿਤਸਰ ਰਾਮ ਤੀਰਥ ਤੋਂ ਸੇਵਾਦਾਰ ਰਾਮ ਤੀਰਥ ਮੰਦਰ ਦਾ NGO ਕ੍ਰਾਂਤੀਕਾਰੀ ਮੋਰਚਾ ਭਗਵਾਨ ਵਾਲਮੀਕਿ ਰਜਿਸਟਰਡ। ਵੀਰ ਜੀ, ਇਹਦੇ ਵਿੱਚ ਜੋ ਕਿ 21 ਤਰੀਕ ਨੂੰ ਸਾਮੀ ਜੋ ਕਿ 88 ਫਲੈਟਾਂ ਦੇ ਵਿੱਚ ਐਕਸੀਡੈਂਟ ਹੋਇਆ ਸੀ, ਉਹਦੇ ਵਿੱਚ ਸਾਡੇ ਵਾਲਮੀਕਿ ਸਮਾਜ ਦਾ ਇੱਕ ਨੌਜਵਾਨ ਜੋ ਕਿ ਕ੍ਰਾਂਤੀਕਾਰੀ ਮੋਰਚਾ ਟੀਮ ਦਾ ਆਗੂ ਸੀ, ਉਹਦੇ ਨਾਲ ਕੁਛ ਆਪਣੇ ਘਰੇਲੂ ਰਿਆਜ਼ ਕਰਨ ਦੇ ਸੰਬੰਧੀ ਕੁਛ ਸ਼ਰਾਰਤੀ ਅਨਸਰਾਂ ਨੇ ਉਹਨੂੰ ਨਾਲ ਬਦਤਮੀਜ਼ੀ ਕੀਤੀ, ਅਤੇ ਕੁਛ ਨਾਲ ਉਸ ਨੂੰ ਜਾਤੀ ਸੂਚਕ ਸ਼ਬਦ ਵੀ ਬੋਲੇ ਗਏ। ਆਉਣ ਦੀ ਰਿਪੋਰਟ ਉਹਨਾਂ ਦੀ ਉਸ ਦਿਨ ਸੁਣਾਈ ਨਹੀਂ ਸੀ ਹੋਈ, ਉਹਨਾਂ ਨੇ SDM ਦੀ ਕੋਰਟ ਤੋਂ ਆਪਣੀ ਇੱਕ ਦਿਨ ਜੇਲ੍ਹ ਕੱਟ ਕੇ ਇੱਕ ਦਿਨ ਹਵਾਲਾਤ ਦੇ ਵਿੱਚ ਰਹਿ ਕੇ ਅਗਲੇ ਦਿਨ ਆਣ ਕੇ ਕੰਪਲੇਂਟ ਕੀਤੀ। ਜਿਸ ਦਿਨ 7:51 ਆਈ ਸੀ ਉਸ ਦਿਨ ਉਹਨਾਂ ਦੀ ਕੋਈ ਪੁੱਛਗਿੱਛ ਨਹੀਂ ਸੀ ਕੀਤੀ ਗਈ, ਅੱਜ ਅਸੀਂ ਆਪਣੇ ਹੱਕਾਂ ਵਾਸਤੇ ਆਏ ਹਾਂ ਅਤੇ ਅੱਜ ਤੁਰੰਤ ਕੋਈ ਅਫਸਰ ਸਾਨੂੰ ਇਨਵੈਸਟੀਗੇਸ਼ਨ ਦਾ ਬਹਾਨਾ ਲਾਈ ਜਾਂਦਾ, ਕੋਈ ਕੁਛ ਕਰੀ ਜਾਂਦਾ, ਕੋਈ ਕੁਛ ਕਰੀ ਜਾਂਦਾ। ਇਹ ਚੀਜ਼ਾਂ ਲੀਗਲੀ ਉਹ ਜਾਣਦੇ ਆ ਜਿਹੜੇ ਕੋਈ ਅਨਪੜ੍ਹ ਜਿਹੜੇ ਬੇਵਕੂਫ ਹੋਣਗੇ। ਅਸੀਂ ਤਾਂ ਇਹ ਗੱਲ ਕਹਿੰਦੇ ਹਾਂ ਵੀ ਕੱਲ੍ਹ 11 ਵਜੇ ਤੋਂ ਬਾਅਦ ਆ ਜੇਕਰ ਇਹ ਪਰਚਾ ਰਜਿਸਟਰਡ ਨਾ ਆਇਆ ਤਾਂ ਆਉਣ ਦੀ ਰਿਕਾਰਡ ਅਸੀਂ ਦੂਜਾ ਐਕਸ਼ਨ ਜਿਹੜਾ ਉਹ ਜਿੱਥੇ ਸਾਡੇ ਇਹ ਮੋਹਾਲੀ ਦੇ ਇਸ ਥਾਣੇ ਦਾ ਏਰੀਆ ਹੋਊਗਾ ਉੱਥੇ ਜਿਤੇ ਵੀ ਆਪਾਂ ਘਰਾਓ ਕਰ ਸਕਦੇ ਹਾਂ। ਵਾਲਮੀਕਿ ਸਮਾਜ ਵੱਡੇ ਪੱਧਰ 'ਤੇ ਇਸ ਥਾਣੇ ਦਾ ਘਰਾਓ 'ਤੇ ਪਿੱਟ ਸਿਆਪਾ ਪ੍ਰਸ਼ਾਸਨ ਦਾ ਰੱਜ ਕੇ ਕਰੂਗਾ ਜੀ। ਜੋ ਬੋਲੇ ਸੋਨਰ ਪੈ ਭਗਵਾਨ ਵਾਲਮੀਕਿ ਮਹਾਰਾਜ ਜੀ। ਵੇਖੋ ਜੀ, ਜੋ ਉਸ ਟਾਈਮ 'ਤੇ ਜੋ ਵਾਰਦਾਤ ਹੋਈ ਆ ਉਹਦੇ ਵਿੱਚ ਚੱਕਰ ਇੱਦਾਂ ਸੀਗਾ ਕਿ ਜਦੋਂ ਕਿਤੇ ਵੀ ਲੜਾਈ ਹੁੰਦੀ ਹੈ ਨਾ, ਇਹ ਤਾਂ ਕਿਤੇ ਵੀ ਕੋਈ ਜਾ ਕੇ ਕਹਿ ਸਕਦਾ ਕਿ ਅਸੀਂ ਬੰਦਾ ਮਾਰ ਦਿੱਤਾ ਤਾਂ ਉਹਨੂੰ ਫੜ ਲਓ, ਕੋਈ ਸਬੂਤ ਵੀ ਹੁੰਦੇ ਨੇ।
ਇਹਨਾਂ ਨੂੰ ਚਾਹੀਦਾ ਕਿ ਉੱਥੇ ਜਾ ਕੇ ਵੇਖਣਾ ਕਿ ਇਹਨਾਂ ਦੀ ਆਪਸ 'ਚ ਦੋਵਾਂ ਧੜੇਬਾਜ਼ੀਆਂ 'ਚ ਕੀ ਗੱਲ ਹੋਈ ਆ, ਫਿਰ ਉੱਤੇ ਜੋ ਵੀ ਕਾਰਵਾਈ ਕੀਤੀ ਜਾਂਦੀ। ਚਲੋ ਪਤਾ ਨਹੀਂ ਕੀ ਚੱਕਰ ਇਹਨਾਂ ਦੇ, ਕੀ ਸਿਸਟਮ ਹੈ, ਦਿਮਾਗ ਕਿੱਦਾਂ ਦੇ ਨੇ, ਇਹ ਆਪਣੇ ਤਰੀਕੇ ਨਾਲ ਜੋ ਕੀਤਾ ਚਲੋ ਅਸੀਂ ਮੰਨ ਲਿਆ, ਹੈ ਨਾ। ਅਤੇ ਕਿਉਂਕਿ ਸਾਡਾ ਕਸੂਰ ਵੀ ਨਹੀਂ ਸੀਗਾ। ਅਤੇ ਹੁਣ ਜਿਹੜੀ ਆ, ਜਦੋਂ ਅਸੀਂ ਪਰਚਾ ਉਹਨਾਂ 'ਤੇ ਮਤਲਬ ਕਰਨ ਦੀ ਕੀਤੀ ਅਪੀਲ, ਉਹਨਾਂ ਨੂੰ ਸ਼ਿਕਾਇਤ ਕੀਤੀ ਹੈ ਕਿ ਉਹ ਬੰਦੇ ਨੇ ਸਾਡੇ ਨਾਲ ਵਿਵਹਾਰ ਕੀਤਾ ਆ, ਅਤੇ ਉਹਨਾਂ ਦੀ ਇਨਵੈਸਟੀਗੇਸ਼ਨ ਹੋ ਰਹੀ ਹੈ। ਅਤੇ ਉਹ ਚਲੋ ਅਸੀਂ SSO ਸਾਹਿਬ ਦੇ ਰਿਸਪੈਕਟ ਕਰਦੇ ਹਾਂ, ਪੁਲਿਸ ਦੀ ਰਿਸਪੈਕਟ ਕਰਦੇ ਹਾਂ, ਅਸੀਂ ਕਿਹਾ ਚਲੋ ਜੋ ਤੁਸੀਂ ਪਹਿਲਾਂ ਕਰ ਲਓ, ਫਿਰ ਉਸ ਤੋਂ ਬਾਅਦ ਅਸੀਂ ਜੇ ਉਹਨਾਂ ਨੇ ਨਾ ਪਰਚਾ ਕੀਤਾ, ਫਿਰ ਉਸ ਤੋਂ ਬਾਅਦ ਜਿੱਦਾਂ ਬਾਬਾ ਜੀ ਨੇ ਆਖਿਆ